Audio Jungle. Audio Jungle. ਜ਼ਿਮੀਦਾਰ ਬੱਲੀਏ ਤੂੰ ਸਿੱਟਰ ਦੇ ਪਿੱਛੇ ਹੜ ਪਾ ਦੀਏ ਝਾੜ ਫਸਲਾਂ ਦੇ ਮਾਰ ਦੇ ਉਡਾਰੀਆਂ ਮੋਤੇ ਕੰਬਲੇ ਪਰਦੇ ਥੱਲੇ ਲਾ ਦੀਏ ਉਹ ਫਿੱਟ ਜਾ ਅੱਖਾਂ ਤੁਰੀਆਂ ਫਿਰ ਨੰਗੋਰੀਆਂ ਤੂੰ ਹੀ ਜੱਜ ਗਈ ਅੱਖਾਂ ਨੂੰ ਹੁਣ ਤੱਕ ਸੁਣਦੇ ਆਏ ਆ ਪਰ ਇਸ਼ਕ ਨਾ ਹੋਇਆ ਜੱਟਾਂ ਨੂੰ ਤੇਰਾ ਨੂੰ ਕਰ ਕੀ ਕਲਿਕ ਬੱਲੀਏ ਸੱਚੀ ਦਾ ਸਲੂਕ ਤੇਰੀ ਸਿਕਵਾਲੀ ਜੰਮਿਆ ਬੇਬੇ ਨੇ ਪੁੱਤ ਮੁੱਟ ਤੋਂ ਹੀ ਰੂੜਾ ਕੋਈ ਕਹਿੰਦਾ ਸਾਡੇ ਚ ਤੂੰ ਮਾਤਿਆ ਦੀ ਵਿਊੜਾ ਖਲੋਰ ਪੋਟ ਯਾਰ ਮੈਂ ਤਾਂ ਪਹਿਲਾਂ ਹੀ ਫਰਾਰ ਤੇਰੇ ਘਰ ਬਾਹਰ ਰਹਾ ਕਿਉਂਕਿ ਜੱਟ ਘਰੋਂ ਬਾਹਰ ਹੱਥ ਨਹੀਂ ਮੈਂ ਪਾਉਣ ਦਿੰਦਾ ਐ ਨਹੀਂ ਤੇ ਹੁਣ ਦਿੰਦਾ ਤੇਰੇ ਅੱਖ ਲੱਗਣੀ ਲੈ ਜੀਪ ਟਾਈਪ ਦੀਆਂ ਕਾਰਾਂ ਪਿੱਛੇ ਫਿਰਨ ਸਪਾਈਸੀ ਨਾਰਾ ਸੀਨਾ ਨੀਵੀਆਂ ਚੱਕਦੇ ਆ ਸੀਨਾ ਨੀਵੀਆਂ ਚੱਕਦੇ ਆ ਉਹ ਲੋਕੀ ਕਹਿਣ ਵਿਲੇਜਰ ਕਿੰਗ ਫੋਨ ਨੂੰ ਚੱਕੀਏ ਪਹਿਲੀ ਕਰਨਾ ਸੀ ਕੱਦੂ ਪਿੰਡ ਜਾਣਾ ਸੀ ਜ਼ਰੂਰੀ ਟੁੱਟ ਪੈਣੀ ਚੱਲਦੀ ਨਾ ਬਲਦੀ ਵੀ ਦੂਰੀ ਕਹਿੰਦੀ ਜਾਨੂੰ ਛੇਤੀ ਛੇਤੀ ਆ ਜੋ ਮੁੜ ਕੇ ਮਿਸ ਕਰਦੀ ਆ ਬਾਲਾ ਇਹ ਨਾ ਸੀ ਸਵੇਰੇ ਜਿਸ ਦਿਨ ਹੋਈ ਮੇਰੇ ਨੀਲੇ ਰੰਗ ਦਾ ਲਿਆਂਦਾ ਨਿਊ ਹਾਲੈਂਡ ਬਗਾ ਸ਼ੇਰ ਜੋ ਵੀ ਵੇਖਦਾ ਉਸੇ ਦਾ ਦਿਲ ਠੱਗਦਾ ਬਈ ਰਾਜਾ ਸਾਹਿਬ ਦਾ ਡਾਇਰੈਕਟਰ ਸ਼ਿੰਗਾਰੇ ਨਹੀਂ ਫਰਾਟੇ ਆਉਂਦੇ ਮਾਰਦੇ ਤੇਰੇ ਜਈਆਂ ਵੇਖਦੀਆਂ ਸ਼ੀਸ਼ੇ ਕੋਲ ਜਿੰਨੇ ਆ ਬਣਾਉਂਦੇ ਲੋਕੀ ਵੀਕ ਚ ਜੱਟ ਸ਼ਾਮ ਨੂੰ ਤਲੀ